फाजिलका जिले के खुइयां सरवर ब्लॉक के सरपंचों ने बीडीओ के रवैये के खिलाफ इस्तीफा देने की धमकी दी है। सरपंचों द्वारा बीडीपीओ पर विकास के कार्य करवाने के लिए पैसे मांगने के आरोप लगाए गए हैं। इन सरपंचों ने गुरुवार को फाजिलका के डीडीपीओ हरकमलजीत सिंह को खुइयां सरवर के बीडीओ भूपिंदर सिंह के खिलाफ लिखित शिकायत देकर जांच की मांग की गई। डीडीपीओ हरकमलजीत सिंह ने अगले सप्ताह दोनों पक्षों को बुलाकर मामले की जांच की बात कही है। आइए सुनते हैं पूरा मामला आखिर है क्या। सर, मेरा नाम प्रीत गौरव जी, पिंड मेरा आईमला जी, वाइफ मेरे सरपंच जी मनकीरत कौर जी, सर्वसंमति दे नाल इस पिंड दे विच सरपंच बने हैं। सर, मामला की है जी, असी मनरेगा दे विच तहत साडे पिंडां दे विच काम हो रहा है जी। ਉਹਦੀ ਜਿਹੜੀ ਫਾਈਲ ਆਪਾਂ ਜੀ ਡੀ ਡੀ ਬੀ ਡੀ ਓ ਸਾਹਿਬ ਨੂੰ ਮੈਂ ਮਾਰਕ ਕਰਵਾਉਣ ਵਾਸਤੇ ਗਿਆ ਸੀਗਾ ਜੀ, ਅਤੇ ਮੈਨੂੰ ਕਹਿੰਦੇ ਤੁਸੀਂ ਫਾਈਲ ਕਿਉਂ ਲੈ ਕੇ ਆਏ ਜੀ। ਮੈਂ ਜੀ ਵਾਈਫ ਸਰਪੰਚ ਆ, ਲੇਡੀਜ਼ ਹਰ ਟਾਈਮ ਇੱਕ ਤਾਂ ਨਹੀਂ ਆ ਸਕਦੇ, ਨਹੀਂ ਜੀ ਤੁਸੀਂ ਤਾਂ ਪ੍ਰਾਈਵੇਟ ਬੰਦੇ ਆ, ਤੁਸੀਂ ਬਾਹਰ ਚੱਲੋ, ਫਾਈਲ ਲੈ ਕੇ ਆਊਗਾ ਜੀ ਆਰ ਐੱਸ ਐੱਸ ਨਰੇਗਾ ਸੈਕਟਰੀ ਜੀ। ਮੈਂ ਉਸ ਗੱਲ ਤੋਂ ਦੁਖੀ ਹੋ ਗਿਆ ਜੀ, ਮੈਂ ਮੇਰੀ ਵਾਈਫ ਨੇ ਅਤੇ ਮੇਰੀ ਵਾਈਫ ਨੇ ਸਤੀਫ ਸਰਪੰਚ ਜੀ ਤੋਂ ਅਸਤੀਫਾ ਦੇ ਦਿੱਤਾ ਸੀਗਾ ਜੀ। ਬੀ ਡੀ ਓ ਨੇ ਉਹ ਮਾਰਕ ਨਹੀਂ ਕੀਤੇ, ਬਾਅਦ 'ਚ ਉਸ ਤੋਂ ਬਾਅਦ ਮੈਂ ਡੀ ਡੀ ਪੀ ਓ ਸਾਹਿਬ ਨੂੰ ਆ ਕੇ ਅਸਤੀਫਾ ਆਪਦਾ ਦਿੱਤਾ ਵੀ ਡੀ ਡੀ ਸਾਹਿਬ ਵੀ ਮੇਰੀ ਵਾਈਫ ਆਦੀ ਵੀ ਮੈਂ ਸਰਪੰਚੀ ਨਹੀਂ ਕਰਨੀ, ਕਿਉਂਕਿ ਸਾਡੀ ਉੱਥੇ ਕਦੋਂ ਇੱਜ਼ਤ ਹੀ ਹੈਨੀ, ਕਦਰ ਹੀ ਹੈਨੀ ਗੀ, ਫਿਰ ਅਸੀਂ ਕਰਨਾ ਕੀ ਹੈ। ਕਿ ਸਰਪੰਚ ਨੂੰ ਤਾਂ ਤੁਸੀਂ ਸਮਝਦੇ ਕੁਛ ਨਹੀਂ ਗੇ, ਪੈਸਿਆਂ ਨਾਲ ਤੋਂ ਬਿਨਾਂ ਕੋਈ ਕੰਮ ਹੈ ਨਹੀਂ ਉੱਥੇ ਜੀ। ਪਰ ਡੀ ਡੀ ਪੀ ਓ ਸਾਹਿਬ ਨੇ ਸਾਨੂੰ ਸਮਝਾਇਆ ਵੀ ਇੱਕ ਵਾਰੀ ਮੈਨੂੰ ਮੌਕਾ ਦਿਓ, ਮੈਂ ਫੋਨ ਕਰਦਾ, ਤੁਹਾਡੇ ਕੰਮ ਹੋਣਗੇ ਜੀ। ਚਲੋ, ਅਸੀਂ ਉਹਨਾਂ ਦੇ ਕਹਿਣ 'ਤੇ ਅਸੀਂ ਆਪਦਾ ਅਸਤੀਫਾ ਵਾਪਸ ਲੈ ਕੇ ਅਸੀਂ ਚਲੇ ਗਏ ਸੀਗੇ। ਉਸ ਤੋਂ ਬਾਅਦ ਜਦੋਂ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਮੈਂ ਫਿਰ ਗਿਆ ਜੀ, ਮੈਂ ਸੋਚਿਆ ਵੀ ਆਪਾਂ ਆਪ ਨਾ ਜਾਈਏ, ਵੀ ਕਦੋਂ ਇਹਨਾਂ ਨੇ ਆਖਿਆ ਵੀ ਵੀ ਸੈਕਟਰੀ ਜਾਂ ਜੀ ਆਰ ਐੱਸ ਨੂੰ ਘੱਲੋ, ਉਹ ਫਾਈਲਾਂ ਸੈਨ ਕਰਾਉਣਗੇ। ਜਦੋਂ ਮੈਂ ਉਹਨਾਂ ਨੂੰ ਹੱਥ ਫਾਈਲਾਂ ਘੱਲੀਆਂ ਜੀ ਆਪਦੇ ਪਿੰਡ ਦੀਆਂ ਜੀ, ਉਹਨਾਂ ਨੇ ਜਦੋਂ ਗਏ ਉੱਥੇ, ਉਹਨਾਂ ਨੂੰ ਆਉਂਦੇ ਵੀ ਕੀ ਰੇਟ ਬਿੱਲ ਆਈ ਹੈ ਜੀ, ਉਹ ਆਉਂਦੇ ਵੀ 1260 ਰੁਪਏ ਹੈਗੇ ਜੀ। ਉਹ 1260 ਦਾ ਮੈਂ ਪਾਸ ਨਹੀਂ ਕਰਦਾ, ਮੈਂ 950 ਰੁਪਏ ਪਾਸ ਕਰੂੰਗਾ ਜੀ। ਜੀ ਆਰ ਐੱਸ ਆਉਂਦਾ ਵੀ 950 ਰੁਪਏ ਤਾਂ ਸਾਨੂੰ ਮਿਲਦੀਆਂ ਹੀ ਨਹੀਂ ਜੀ, ਸਾਨੂੰ 11 ਰੁਪਏ ਸਾਨੂੰ ਮਿਲਦੀਆਂ ਜੀ, ਉੱਤੇ ਖਰਚਾ ਪਾ ਕੇ ਸਾਰਾ ਕੁਝ ਕਰਕੇ 1250 ਰੇਟ ਆ ਜੀ। ਤਾਂ ਆਪਾਂ ਸਾਡੇ ਕੋਲ ਸਰਕਾਰ ਦਾ ਰੇਟ ਆ ਜੀ, ਨਹੀਂ ਮੈਂ 950 ਰੁਪਏ ਹੀ ਕਰੂੰਗਾ ਜੀ। ਜੇ ਵੱਧ ਕਰਾਉਣੀਆਂ ਤਾਂ ਵੀ ਤੁਹਾਨੂੰ ਪਤਾ ਹੀ ਹੈ, ਫਿਰ ਲਿਆਓ ਪੈਸੇ ਤਾਂ ਕੰਮ ਫਿਰ ਹੋਊਗਾ ਜੀ। ਇਹਨਾਂ ਦੇ ਇੱਕ ਤਾਂ ਬਲਾਕ ਖੁਈਆਂ ਸਰਵਰ ਹੈ ਜੀ ਇਹਨਾਂ ਦੀ ਡਿਊਟੀ, ਅਤੇ ਇੱਕ ਇਹਨਾਂ ਕੋਲ ਐਡੀਸ਼ਨਲ ਚਾਰਜ ਹੈ ਜੀ ਗੋਨਿਆਣੇ ਦਾ ਜੀ। ਬਾਕੀ ਏ ਡੀ ਸੀ ਸਾਹਿਬ ਨੇ ਵੀ ਸਾਨੂੰ ਇਹ ਗੱਲ ਆਖੀ ਹੈ ਜੀ ਕਿ ਜਦੋਂ 12 ਰੁਪਏ 66 ਪੈਸੇ ਰੇਟ ਹੈਗਾ ਜੀ, 12 ਰੁਪਏ 66 ਪੈਸੇ ਹੀ ਬਿੱਲ ਪੈਣਗੇ। ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਕੀ ਫਿਰ ਕਿਹੜੀ ਗੱਲੋਂ ਇਹ 950 ਰੁਪਏ ਰੇਟ ਭਾ ਰਹੇ ਆ ਜੀ। ਮੰਗ ਕੀਤੀ ਜਾਂਦੀ ਵੀ ਇਹੋ ਜਿਹੇ ਕਰਪਟ ਅਫਸਰਾਂ ਨੂੰ ਇੱਥੋਂ ਡਿਸਮਿਸ ਕੀਤਾ ਜਾਵੇ ਜਾਂ ਇਹਨਾਂ ਦੀ ਬੈਲੀ ਕੀਤੀ ਜਾਵੇ। ਨਹੀਂ, ਜੇ ਨਹੀਂ ਬਦਲਣਗੇ, ਅਸੀਂ 12 ਸਰਪੰਚ ਇਕੱਠੇ ਹੋ ਕੇ ਆਏ ਹਾਂ, 12 ਦੇ 12 ਸਰਪੰਚ ਅਸੀਂ ਅਸਤੀਫਾ ਦੇਵਾਂਗੇ। ਇਹ ਕੁਛ ਸਰਪੰਚ ਸਭਾਨ ਜਿਹੜੇ ਨੇ ਇਹ ਬਲੋਕ ਖੁਈਆਂ ਸਰਵ ਦੇ ਬੀ ਡੀ ਪੀ ਓ ਸ਼੍ਰੀ ਭੁਪਿੰਦਰ ਸਿੰਘ ਦੇ ਵਿਰੁੱਧ ਜਿਹੜੀ ਹੈਗੀ ਆ, ਉਹ ਭ੍ਰਿਸ਼ਟਾਚਾਰ ਦੀ ਸ਼ਿਕਾਇਤ ਲੈ ਕੇ ਮੇਰੇ ਕੋਲ ਆਏ ਨੇ। ਇਹ ਸ਼ਿਕਾਇਤ ਜਿਹੜੀ ਹੈਗੀ ਆ, ਉਹਨਾਂ ਦੀ ਪੂਰੀ ਤਰ੍ਹਾਂ ਨਾਲ ਤਸੱਲੀ ਕਰਾਈ ਜਾਊਗੀ। ਇਹਦੀ ਸ਼ਿਕਾਇਤ ਦੀ ਪੜਤਾਲ ਅਸੀਂ ਅਗਲੇ ਹਫ਼ਤੇ ਰੱਖੀ ਹੈਗੀ ਆ, ਜਿਹਦੇ ਵਿੱਚ ਜੁਆਇੰਟ ਜਿਹੜੇ ਹੈਗੇ ਇਹਨਾਂ ਦੀ ਸੁਣਵਾਈ ਕੀਤੀ ਜਾਊਗੀ, ਵਿੱਚ ਮੀਟਿੰਗ ਦੇ ਵੀ ਹੋਣਗੇ ਅਤੇ ਬੀ ਡੀ ਓ ਸਾਹਿਬ ਵੀ ਹੋਣਗੇ। ਹਜੇ ਤਾਂ ਕਿਸੇ ਕਿਸਮ ਦੀ ਕੋਈ ਟਿੱਪਣੀ ਕਰਨਾ ਜਾਇਜ਼ ਨਹੀਂ ਹੈਗਾ, ਪਰ ਜਿੰਨਾ ਚਿਰ ਮੈਟਰ ਦੇਖ ਨਹੀਂ ਲੈਂਦੇ, ਜਦੋਂ ਇਨਕੁਆਇਰੀ ਵਿੱਚ ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ, ਦੋਸ਼ ਸੱਚ ਸਾਬਤ ਹੋਏ, ਤਾਂ ਉਹਦੇ ਵਿੱਚ ਜਿਹੜੀ ਹੈਗੀ ਆ ਸੰਬੰਧਿਤ ਜਿਹੜੇ ਦੋਸ਼ੀ ਹੋਣਗੇ ਉਹਨਾਂ ਕਾਰਵਾਈ ਕੀਤੀ ਜਾਊਗੀ। ਤਕਰੀਬਨ 6 ਸਰਪੰਚ ਜਿਹੜੇ ਨੇ ਸਰਪੰਚ ਆਏ ਨੇ ਅੱਜ, ਅਤੇ ਉਹਨਾਂ ਦੀ ਐਪਲੀਕੇਸ਼ਨ ਅਸੀਂ ਲੈ ਲਈ ਹੈ ਅਤੇ ਉਹਨੂੰ ਡੀਲ ਕਰ ਰਹੇ ਹਾਂ। ਇਹ ਕਹਿ ਤਾਂ ਕਾਮਨ ਹੀ ਰਹੇ ਸੀਗੇ, ਨਰੇਗਾ ਦਾ ਵੀ ਲਿਖਿਆ ਹੋਇਆ ਵਿੱਚ ਇਹਨਾਂ ਨੇ। ਵੈਸੇ ਵੀ ਇਹ ਕਹਿੰਦੇ ਵੀ ਅਸੀਂ ਪਰੇਸ਼ਾਨ ਹੈਗੇ ਹਾਂ ਇਸ ਗੱਲ ਤੋਂ, ਕਿਉਂਕਿ ਜਿਹੜਾ ਹੈਗਾ ਇਸ ਤਰੀਕੇ ਦੇ ਦੋਸ਼ ਹੈਗੇ ਨੇ ਉਹਨਾਂ ਵਿਰੁੱਧ, ਅਤੇ ਉਹਦੀ ਪੜਤਾਲ ਕੀਤੇ ਬਿਨਾਂ ਕੁਛ ਵੀ ਟਿੱਪਣੀ ਕਰਨੀ ਜਾਇਜ਼ ਨਹੀਂ ਹੈ। ਕੋਈ ਤਕਲੀਫ ਤਾਂ ਇਹਨਾਂ ਨੂੰ ਹੈਗੀ ਹੋਈ ਹੈ, ਪਰ ਕਈ ਵਾਰੀ ਕੋਈ ਮਿਸਅੰਡਰਸਟੈਂਡਿੰਗ ਵੀ ਹੁੰਦੀਆਂ ਨੇ, ਕਈ ਵਾਰੀ ਕੋਈ ਟੈਕਨੀਕਲ ਗੱਲਾਂ ਵੀ ਹੁੰਦੀਆਂ ਨੇ। ਇਹ ਰਿਪੋਰਟ ਜਿਹੜੀ ਹੈਗੀ ਜਦੋਂ ਅਸੀਂ ਬਣਾਵਾਂਗੇ, ਇਹਨੂੰ ਇਨਕੁਆਇਰ ਕਰਾਂਗੇ, ਉਦੋਂ ਹੀ ਕਲੀਅਰ ਹੋਊਗਾ। ਦੋਸਤੋ, ਵੀਡੀਓ ਕੋ ਲਾਈਕ ਔਰ ਸ਼ੇਅਰ ਕਰ ਦੇ। ਇਨ ਸਰਪੰਚੋਂ ਕੀ ਸ਼ਿਕਾਇਤ ਕੇ ਸੰਬੰਧ ਮੇਂ ਆਪਣੀ ਰਾਏ ਵੀ ਕਮੈਂਟ ਬਾਕਸ ਮੇਂ ਜ਼ਰੂਰ ਛੋੜ ਦੇ। ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਕੇ ਬੈਲ ਆਈਕੋਨ ਕੋ ਦਬਾ ਦੇ, ਤਾਂ ਕਿ ਹਮਾਰੇ ਹਰੇਕ ਨਈ ਵੀਡੀਓ ਕੀ ਜਾਣਕਾਰੀ ਸਭ ਸੇ ਪਹਿਲੇ ਆਪਕੋ ਮਿਲ ਸਕੇ। ਧੰਨਵਾਦ।